अस्सलाम वालेकुम नाज़रीन, मैं हूं हारून रफीक और आप देख रहे हैं होशियारियां। आपका एक दोस्त है जो खामोशी से आपका इंतजार करता रहता है जब तक आप खामोश रहना चाहें, और जब बात करना चाहें तो बेहतरीन अल्फाज में आपसे गुफ्तगू करता है। वो आपसे कभी झूठ नहीं बोलता, बेजा खुशामद नहीं करता, आपकी रिफाकत से कभी उकताता नहीं है और हर वक्त आपकी खिदमत के लिए तैयार रहता है। आपका वो दोस्त किताब है। वो खामोशी से आज भी आपका इंतज़ार कर रही है। कभी कभी उनकी तरफ लौट जाना चाहिए, क्योंकि इल्म के तमाम दरवाजे उसी दोस्त से होकर गुजरते हैं। तो आइए शुरू करते हैं आज का शो। आपको लेके चलते हैं चौधरी साहब के डेरे पे और देखते हैं आज वहाँ क्या फैसला हो रहा है। रखा साहब। हाँ जी हाँ जी। चौधरी साहब कहाँ हैं? चौधरी को खज्जल होता होना वहाँ आ जाता उन्हें। घर में है या नहीं है? नहीं, घर च नहीं गा। तो आज तो हमें वक्त दिया था उन्होंने। और बाहर भी तो बड़े काम आना उन्होंने। ये कौन साहब है? ये भी अपना दोस्त ही आई मेरा। अच्छा, आहो मुलाकात के लिए आए हैं? बस जरा एक मीटिंग जी करन आया, कोई गल सी इन्हें ना खास। वाह वाह, रखिए क्या मीटिंग कर रहे हो? मुझे ये कोई मसला ठीक नहीं लग रहा तुम्हारा। और ये क्या पकड़ा रहे हो उसे? वो कोई नहीं, सारा वो एक सुना सी किसी का मैसेज जिया सी, वो देना सी। और पिंड च सौ लेना देना हों सर जी, तुम अपने मसले हल करो, इधर ना गौर करो। जा मेरा भरा पहुंच इतने, खिदमत होई दसी मेरे। अच्छा भाई, मुझे चौधरी साहब का इंतजार है। कोई आ जाता वा चौधरी साहब भी इतने, एक तो चौरियां की कमी है। आपस की गल हरून साहब, कुछ चवल चौरी तुम जिंदगी वेख्या जे? नहीं, मैंने तो नहीं देखा। आउंदा नहीं। यार चौरी साहब बहुत अच्छे आदमी है, हमेशा इंसाफ करते हैं। ओ केड़ा इंसाफ कर दे, इतने मैं ना ना होवा टकेदा नहीं गा चौरी। और परली कुर्सी भी कर ओए, लंग आ जा पतन चना दाया, लंग आ जा पतन चना दा, लंग और चंगी तरह घुट पतन दाने लैन वाली तो तुम बड़े अगे होंगे। चौधरी साहब हया कोई शर्म कोई चीज थोड़े नेड़े हो भी नंगी है। ए, तेरी इन्ह हरकतों की वजह नाल मैं इस बच्चे नु रखिया मुलाजम। मुलाजम तो मैं कहता एवं एक लफ्ज है ना मुलाजम जी। हाँ मुलाजम मैं समझे नहीं इन्हों कभी भी। ये आपकी असि तू कदों चौधरी समझे कभी? मैं इन्हों अपने पुत समझदा, मैं कहना भी हसो खेडो, मेरे ना बेशक मजाक करो जो मर्जी करो, इसीलिए आप हमें बहुत पसंद है। अल्लाह थोड़ी खैर करे। कहाँ थे आज आप? आज सवेर का करो निकलिया हरून, बड़ी आज मसरूफियत की दिहाड़ी गुजारी है। अच्छा, इतने पिंड च आया मौत का खूह। अच्छा, उन्होंने कहा भी चौरी साहब मौत का खूह उन्नी देर तक नहीं स्टार्ट करना जब तक तुम नहीं आते। वो क्यों? बस जाके मौत के खूह का फीता कटिया। क्या सेरेमनी हुई वहां? सेरेमनी कादी होनी, बाद चो कर बैठे जिद। क्या उन्होंने मोटरसाइकिल स्टार्ट किया, खुसरा पिछे बहता, कहते चौबी साहब एक राउंड कडो, साढ़े खूह च बरकत पै गई। पहला जो मैं राउंड कढ़िया, तौड़ियां बजियां, लोगों ने कलैपां कीतियां कि चौरी साहब बाइक चला रहे हैं। सब तो वड्डी गल है पिछे खुसरा बैठा से। हूँ दिल मेरा भी ना करे थले उतरा, मेरा दिल करे भी लावा जोर। क्या जोर जी चौरी साहब? इधर आ जरा मोरकोट जी। चौरी साहब आज काफी थक गए हैं ना? बहुत थक गया काकी, आज मैं बड़ा काम किया। कोई पंचायत कोई गलबात कोई आया गया? चौरी साहब को स्कूल दा रफड़ पिया होया है। कोई नहीं, रफड़ पिया है स्कूल सकाल दा, चुप करके कोट मैं देख लूंगा जड़ा रफड़ है। नहीं नहीं चौरी साहब, बाहर बच्चियां आईयां बैठी। ओ यार कोई नहीं, बच्चियां बुच्चियां आईयां चौरी साहब, बकवास। तैनू कादी तकलीफ है? बाहर स्कूल की बच्चियां आई हैं कोई? जी जी, पहले बुलाए अंदर। आजो मेरियां बहना आजो। मैं अपनी तियां चौधरी साहब। आओ मेरियां तियां, आओ बैठो, मेरा पुत बैठो। थैंक यू चौधरी साहब। पुत किदा होना होया? साडे स्कूल बंद ने, उथे कोई टीचर वगैरह नहीं हैगा जो सानू पढ़ावे, और हम पढ़ना चाहते हैं। टीचर कोई नहीं उथे? ना, अंदर मज्जा बनिया ने। मज्जा एक किन बनिया? मज्जा उथे किसे ने नहीं बनिया मज्जा, बस स्कूल आउंदा कोई नहीं गा। ओ मुनकरा जिया, तैनू हर गल दा पता हुंदा, लेकिन तू चवलपुणा करदा इथे। पाकिस्तान के अक्सर देहाती स्कूलों के अंदर ये हालात हैं कि अंदर गायें भैंसे और जानवर बंधे हुए। मैं कहूं थोड़ा मूड बन दे भी हवेली खरीद लो। क्यों? आज जो कुछ तुम करते थे अंदर वड़ के करया करो सारा। यार इथे कुड़ियां अपना मसला लेके, तुम इथे कुछ ना कुछ कर लिया। अच्छा बच्चो, आपके स्कूल में टीचर कहाँ है? एक हफ्ते से हम रोज स्कूल जा रहे हैं, मास्टर साहब आते नहीं है पढ़ाने के लिए। यार एक मसला तो मेरा अपना फसे पे। नहीं
ਪਿੰਡ ਦੇ ਮਾਸਟਰ ਨੂੰ ਬੁਲਾ ਮੈਂ ਪੁੱਛਾਂ ਵੀ ਇੱਥੇ ਕਿਉਂ ਨਹੀਂ ਆਉਂਦਾ ਚੌੜੀ ਸਾਹਿਬ ਤਦਾਦ ਥੋੜੀ ਆ ਪੜਾਵੇ ਕਿੰਨਾ ਨੂੰ ਇਹਨਾਂ ਦੇ ਨਾਲੇ ਪੜ ਕੇ ਜਹਾਜ਼ ਚੜਾਉਣਾ ਇੱਕ ਤੇ ਜੋ ਇਹਨਾਂ ਨੇ ਬਾਤ ਕੀ ਹੈ ਕਿ ਜਹਾਜ਼ ਉਡਾਣੇ ਹੈ दुनिया का इस वक्त जो पहला जहाज जो विदाउट कॉन्ट्रेल बनेगा हमारे एनवायरनमेंट के साथ बहुत फ्रेंडली जहाज है वो पहला डॉक्टर सारा कुरैशी बना रही है डेढ़ घंटा बनने जहाज दिता उन्हें सारा कुरैशी कट लिए और इस शख्स जैसा माइंडसेट चेंज करने की जरूरत है कि खवातीन को पढ़ा के क्या करना है अब तो हमारी एक लेफ्टिनेंट जनरल भी एक खातून है वो कौन है जी निगार जौहर शी इज अ सर्जन इंशाल्लाह ताला मेरी जिंदगी रही ਇੱਥੋਂ ਵੀ ਮੈਂ ਸਰਜਨ ਬਣਾਉਣੀਆਂ ਕੁੜੀਆਂ ਇੱਥੋਂ ਵੀ ਲੈਫਟੀਨੈਂਟ ਜਨਰਲ ਬਣਾਉਣੀਆਂ ਇਨਸ਼ਾਅੱਲਾ ਇਨਸ਼ਾਅੱਲਾ ਚਲੋ ਉਹਨੂੰ ਮਾਸਟਰ ਨੂੰ ਲਿਆ ਬੁਲਾ ਕੇ ਉਹ ਚੌਈ ਸਾਹਿਬ ਬੁਲਾ ਰਹੇ ਚੌਰੀ ਸਾਹਿਬ ਹਾਂਜੀ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਹਾਂਜੀ ਹਾਂਜੀ ਆਡਾ ਹੈ ਤੇ ਕੁਛ ਇੱਕ ਨਿੱਕਾ ਜੇ ਮੇਰਾ ਕੰਮ ਵੀ ਕਰ ਦਿਓ ਉਹ ਤਾਂ ਹੁਕਮ ਕਰ ਮੈਂ ਤੇ ਚੌਰੀ ਕਦੀ ਕਿਸੇ ਨੂੰ ਇਨਕਾਰ ਹੀ ਨਹੀਂ ਕੀਤਾ ਇੱਕ ਨਾ ਨਿੱਕੀ ਜੇ ਗੱਡੀ ਲੈ ਦਿਓ ਮੈਂ ਉਹ ਕਿਉਂ ਪੁੱਤ ਬਾਲ ਹੋ ਗਏ ਨੇ ਵੱਡੇ ਹਾਂ ਉਹਨਾਂ ਨੂੰ ਟੋਰਾ ਫੇਰਾ ਕਰਾਉਣਾ ਹੁੰਦਾ ਨਾ ਅੱਛਾ ਅੱਛਾ ਕੋਈ ਗੱਲ ਹਾਂਜੀ ਤੇ ਇੱਕ ਮੈਨੂੰ ਘਰ ਵੀ ਲੈ ਦਿਓ अच्छा हाँ जी कच्चा घर है ना अच्छा अच्छा ते मैं पक्के विच रहना चाहना ठीक है होर बो कोई पांच सात मैं ही लै दियो अच्छा और बाला ने दुध शुद्ध पीवना होंदा ना वड्डे नाल ते राती सौंदे ने दुध तो बगैर तू पुत पता की है जी 72 घंटे तेनू हो जाएंगे ना आ हवेली मैं कर देनी तेरे ना क्यों 24 घंटे नहीं होए हजे मेरे को नौकर होए नु ਉਹਦੀ ਡਿਮਾਂਡ ਤਾਂ ਸੁਣ ਲਓ ਵੀ ਘਰ ਵੀ ਲੈ ਦਿਓ ਗੱਡੀ ਵੀ ਲੈ ਦਿਓ ਮਈਆਂ ਵੀ ਲੈ ਦਿਓ ਇਹ ਤੇ ਸਾਲ ਕੱਢ ਗਏ ਨੇ ਤੇ ਮੇਰੇ ਬੱਚੇ ਵੀ ਲੈ ਜਾਣੇ ਚੌਧਰੀ ਸਾਹਿਬ ਆਪਕੀ ਨੌਕਰੋਂ ਕੀ ਚੁਆਇਸ ਬੜੀ ਜ਼ਬਰਦਸਤ ਹੈ ਇੱਕ ਸੇ ਇੱਕ ਭੜ ਕੇ ਨਮੂਨਾ ਰੱਖਾ ਹੋਇਆ ਆਪਨੇ ਇਹੋ ਹੀ ਮੈਂ ਹਰੂਨ ਨੂੰ ਕਹਿਣਾ ਜਿਹੜੀ ਉਹਨੇ ਰਿਸਰਚਰਾਂ ਦੀ ਚੁਆਇਸ ਕੀਤੀ ਹੈ ਨਾ ਉਹ ਵੀ ਮੇਰੇ ਹਿਸਾਬ ਨਾਲ ਰੱਜ ਕੇ ਮਾੜੀ ਹੈ ਕਿਉਂ ਕਹਿ ਰਹੇ ਸੀ ਲੇਕਿਨ ਅਲਹਮਦੁਲਿਲਾ ਹਮ ਕਾਮ ਚੋਰ ਨਹੀਂ ਇਨਕੀ ਤਰ੍ਹਾਂ ਆ ਜਾਓ ਜੀ ਆ ਜਾਓ ਮਾਸਟਰ ਸਾਹਿਬ ਆ ਜਾਓ ਚੌਰੀ ਸਾਹਿਬ ਆ ਗਏ ਸਲਾਮ ਅਲੈਕਮ ਚੌਰ ਸਾਹਿਬ ਵਾ ਸਲਾਮ ਮਾਸਟਰ ਇਹ ਕੀ ਵਜ੍ਹਾ ਵੀ ਇਹ ਬੱਚਿਆਂ ਦੀ ਸ਼ਿਕਾਇਤ ਹੈ ਵੀ ਤੂੰ ਬੱਚਿਆਂ ਨੂੰ ਪੜਾਉਂਦਾ ਨਹੀਂ ਬੱਚੀਆਂ ਇਹ ਕਹਿ ਰਹੀਆਂ ਕਿ ਉਸਤਾਦ ਸਾਹਿਬ ਇੱਕ ਦਿਨ ਵੀ ਸਕੂਲ ਨਹੀਂ ਆਇਆ ਉਹਨੇ ਪੜਾਇਆ ਨਹੀਂ ਪੁੱਟ ਕੁਰਸੀ ਰੱਖ ਦੇ ਇੱਥੇ ਮਾਸਟਰ ਨੂੰ ਅਸਲ ਗੱਲ ਪਤਾ ਕੀ ਆ ਚੌਰੀ ਸਾਹਿਬ ਹੁਣ ਤੈਨੂੰ ਦੱਸਣਾ ਜਾਂ ਉਹਨੂੰ ਦੱਸਣਾ ਮੈਨੂੰ ਇਹ ਦੱਸ ਕਾਕਾ ਤੂੰ ਮੁਖਾਤਮ ਮੇਰੇ ਨਾਲ ਰਹਿਣਾ ਹਾਂ ਉਹ ਆਪੇ ਦਾਤਾ ਡਾਲੂਗਾ ਅਸਲ 'ਚ ਗੱਲ ਪਤਾ ਕੀ ਚੌਰੀ ਸਾਹਿਬ ਹਾਂ ਸਕੂਲ ਨਹੀਂ ਜਿਹੜਾ ਹਾਂ ਉਹਦੇ 'ਚ ਸਾਇਆ ਮੈਂ ਯਕੀਨ ਕਰ ਵੀ ਇਹਨਾਂ ਨੂੰ ਕੁਰਸੀ ਤੇ ਬਹਿ ਕੇ ਪੜਾਉਣਾ ਵਾ ਤੇ ਮੇਰੇ ਥੱਲੇ ਕੁਰਸੀ ਹੁੰਦੀ ਨਹੀਂ ਤੇ ਮੈਂ ਬੈਠਾ ਇਹ ਜੋ ਆਪ ਇਹਨਾਂ ਨੇ ਬਾਤ ਕੀ ਨਾ ਕਿ ਮੈਂ ਬੈਠਾ ਹੁੰਦਾ ਹੂੰ ਨੀਚੇ ਕੁਰਸੀ ਨਹੀਂ ਹੁੰਦੀ ਐਸਾ ਇੱਕ ਟ੍ਰਿਕ ਅਕਸਰ ਬਸਕਰਸ ਹੁੰਦੇ ਆ ਆਪ ਬਾਹਰ ਜਾਏਗਾ ਦੁਨੀਆ ਮੇਂ ਘੁੰਮੇ ਤੋ ਹਵਾ ਮੇਂ ਬੈਠੇ ਹੁੰਦੇ ਹੈ ਔਰ ਵੋ ਮੁਅੱਲਕ ਹੁੰਦੇ ਔਰ ਲੱਗਤਾ ਐਸੇ ਹੀ ਕਿ ਇੱਕ ਛੜੀ ਪਕੜੀ ਵੀ ਹੈ ਔਰ ਹਵਾ ਮੇਂ ਮੁਅੱਲਕ ਹੈ ਹਾਲਾਂਕਿ ਉਹ ਪੂਰਾ ਇੱਕ ਸਟੀਲ ਕਾ ਫਰੇਮ ਹੁੰਦਾ ਹੈ ਜਿਸ ਪੇ ਵੋ ਬੈਠੇ ਹੁੰਦੇ ਔਰ ਬੜੀ ਤਸੱਲੀ ਸੇ ਬੈਠੇ ਹੁੰਦੇ ਹੈ ਵੋ ਔਰ ਦੇਖਨੇ ਵਾਲੇ ਕੋ ਲੱਗ ਰਹਾ ਹੁੰਦਾ ਹੈ ਤੁਸੀਂ ਕਰ ਲਓ ਆਪਣਾ ਤਮਾਸ਼ਾ ਸੀ ਬੈਠੇ ਸ਼ਾਮ ਤੱਕ ਇੱਥੇ 3 ਮਹੀਨੇ ਹੋ ਗਏ ਸਕੂਲ ਦਾ ਮੀਟਰ ਕੱਟਿਆ ਅੱਛਾ ਤੇ ਪੱਖੇ ਚੱਲਣ ਦਾ ਦੱਸੋ ਇਹ ਤਾਂ ਵਾਕਈ ਕੋਈ ਹੌਂਟਡ ਸਕੂਲ ਲੱਗ ਰਿਹਾ ਇਹ ਫਿਰ ਤੇਰੇ ਕੋਲ ਕੋ ਬਾਬੜਾ ਦਾ ਜਿੰਨ ਹੈ ਮਾਸਟਰ ਸਾਹਿਬ ਆਪਕੇ ਸਾਥ ਮਜ਼ਾਕ ਕਰ ਰਿਹਾ ਕੋਈ ਮੈਂ ਇੱਕ ਵਾਰੀ ਬੋਰਡ ਤੇ ਲਿਖਿਆ ਬਲੈਕ ਬੋਰਡ ਨਹੀਂ ਹੁੰਦਾ ਲੱਗਾ ਜੀ ਜੀ ਉਹ ਤੇ ਲਿਖਿਆ ਬੇਲੱਬਾ ਬਾਬਾ ਉਹਦੇ ਜੋ ਬਾਬਾ ਨਿਕਲਿਆ ਮੇਰੇ ਡਾਂਗ ਮਾਰ ਕੇ ਫਿਰ ਵਿੱਚ ਨਹੀਂ ਹੁੰਦਾ ਸਾਰਾ ਕੁਝ ਵਿੱਚ ਉਹ ਸੁਆਹ ਤਾਂ ਮਿੱਟੀ ਹੁੰਦਾ ਹਾਰੂਨ ਸਾਹਿਬ ਆਪਕੋ ਯਕੀਨ ਆ ਰਿਹਾ ਇਨਕੀ ਬਾਤੋਂ ਪੇ ਉਹ ਵੱਟੇ ਵੱਜਦੇ ਕੁੜੀ ਉੱਥੇ ਵੱਟੇ ਵੱਜਦੇ ਆ ਉਹ ਬਾਹਰ ਵੇਖਿਆ ਤਾਂ ਕੋਈ ਵੀ ਨਹੀਂ ਵੱਟੇ ਵੱਜਣ ਦਾ ਇਹ ਨਾ ਪੜਾਉਣ ਦੇ ਬਹਾਨੇ ਕਰ ਰਿਹਾ ਹੋਰ ਗੱਲ ਕੋਈ ਨਹੀਂ ਆ ਬੱਚੀਆਂ ਇਸ ਚੀਜ਼ ਦੀਆਂ ਗਵਾਹ ਤੇ ਉੱਥੇ ਕੁਛ ਨਹੀਂ ਯਾਰ ਇਹ ਮੇਰੀਆਂ ਵੀ ਬੱਚੀਆਂ ਵਾ ਮੈਂ ਇਹਨਾਂ ਨੂੰ ਘਰ ਵੀ ਪੜਾ ਸਕਦਾ ਮੇਰੇ ਕੋਲ ਆਪਣੇ ਡੇਢ ਮਰਲੇ ਦਾ ਘਰ ਆ ਮੇਰਾ ਹੁਣ ਮੈਂ ਆਪਣੇ ਬੱਚੇ ਉੱਥੇ ਬਿਠਾਵਾਂ ਜਾਂ ਇਹਨਾਂ ਨੂੰ ਬਿਠਾਵਾਂ ਕੀ ਕਰਾਂ ਚੌਧਰੀ ਸਾਹਿਬ ਲੇਕਿਨ ਹਮੇ ਉਸਤਾਦ ਜੀ ਕੀ ਬਾਤ ਕੋ ਅਹਿਮੀਅਤ ਦੇਣੀ ਚਾਹੀਏ ਮੈਂ ਇਨਵੈਸਟੀਗੇਟ ਤਾਂ ਕਰਨਾ ਚਾਹੀਏ ਮਾਮਲਾ ਹੈ ਕਿ ਉਹ ਕੋਈ ਲੋੜ ਨਹੀਂ ਇਨਵੈਸਟੀਗੇਸ਼ਨ ਦੀ ਕਿਹੜੀ ਲੋੜ ਆ ਉੱਥੇ ਅਸੇਬ ਆ ਨਾਲੇ ਕੁੜੀਆਂ ਨੇ ਕੀ ਕਰਨਾ ਪੜ੍ਹ ਕੇ ਜਿੰਨਾ ਪੜ੍ਹ ਲਿਆ ਇੰਨਾ ਹੀ ਬੜਾ ਵਾ ਇਹ ਰੱਖੇ ਦੀ ਇਸ ਗੱਲ ਤੋਂ ਬਾਅਦ ਮੈਂ ਇਸ ਨਤੀਜੇ ਤੇ ਪਹੁੰਚਿਆ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਜੀ ਹਾਂ ਉਹ ਪਿੰਡ ਦੇ ਵਿੱਚ ਕੋ ਹੈ ਕੋ ਸਾਈ ਬਾਬਾ ਕੋ ਉਹਨੂੰ ਵਿਖਾ ਲਓ ਕੋ ਅੱਲਾ ਅੱਲਾ ਕਰਾ ਲਓ ਉੱਥੇ ਅੱਛਾ ਵਾ ਗਾਏ ਭੈਂਸੇ ਕਿਸ ਕੀ ਬੰਦੀ ਵੀ ਹੈ ਚੌਰੀ ਸਾਹਿਬ ਹਾਂ ਉਹ ਜਿਹੜਾ ਹੈ ਨਾ ਮਕਸੂਦ ਗੁੱਜਰ ਹਾਂ ਉਹ ਨਹੀਂ ਮੈਂ ਬੱਜੀ ਆਉਂਦੇ ਆ ਓ लेकिन मास्टर साहब अगर आप सीरियस हैं तो आपने पहले शिकायत क्यों नहीं की ओ तैनू अगर एदा दी गल है तो तू मेनू पहले आके शिकायत कर इस गल दी मैं अपने डिपार्टमेंट नु शिकायत कर चुका मैं तैनू क्यों करा तू कौन है ये भी गल तेरी ठीक है कोई लड़ाई झगड़ा होवे कोई चोरी हो जाए मैं चोरी को आंदा भी चंगा लगना ਇਹ ਮੇਰੇ ਸਕੂਲ ਦਾ ਮਸਲਾ ਮੈਂ ਰੋਜ਼ ਉੱਥੇ ਗੇਟ ਦੇ ਉੱਤੇ ਥੰਬਨੇਲ ਲਾ ਕੇ ਆਉਣਾ ਥੰਬਨੇਲ ਨਹੀਂ ਹਾਂ ਆਪ ਥੰਬ ਇੰਪ੍ਰੈਸ਼ਨ ਲਗਾ ਕੇ ਨਹੀਂ ਇੰਪ੍ਰੈਸ਼ਨ ਨਹੀਂ ਮੈਂ ਪੂਰਾ ਪੰਜਾ ਲਾ ਕੇ ਆਉਣਾ ਮੈਂ ਉੱਥੇ ਐਂ ਕਰਕੇ ਨਾ ਮਿੱਟੀ ਦੇ ਗੇਟ ਦੇ ਉੱਤੇ ਲਾ ਆਉਣਾ ਕਹਿੰਦੇ ਮਾਸਟਰ ਦਾ ਲੱਗ ਗਿਆ
उनके पास बायोमेट्रिक मशीन नहीं है वो इस तरह से अच्छा वो जितने हाथ लगे उतने बनाए हैं बायोमेट्रिक हाँ जी उधर लाना पैंदा पेंट है ही नहीं फिर जिस दिन गेट से बारिश पे आई है बस समझो महीना छुट्टी है दी अच्छा मैंने ये भी किसी ने दसिया भी हवाई चीज आने कमीज ला दे अच्छा मैं उधर लाई है उन्होंने मैंने चपेड़ा मारिया पा ਕਿਉਂਕਿ ਬਹੁਤ ਬੁਰੇ ਹਾਲਾਤ ਆ ਸਕੂਲ ਦੀ ਕੋਈ ਜਗ੍ਹਾ ਨਵੀਂ ਲੈ ਲਈਏ ਆਪਾਂ ਉਹ ਨਵੀਂ ਨਹੀਂ ਇੱਥੇ ਕੋਈ ਐਸੀ ਗੱਲ ਨਹੀਂ ਹੈ ਮੈਂ ਦੇਖਦਾ ਜਾ ਕੇ ਮੈਂ ਅਗਰ ਤੁਸੀਂ ਕਹਿੰਦੇ ਹੋ ਮੈਂ ਦਿਹਾੜੀ ਦੋ ਦਿਹਾੜੀਆਂ ਉੱਥੇ ਰਹਿਣਾ ਸਕੂਲ ਹਾਂ ਇਹ ਅੱਛੀ ਬਾਤ ਇਹ ਤਾਂ ਕਰ ਚੋਰੀ ਕੋਈ ਐਸਾ ਰੌਲਾ ਨਹੀਂ ਰਾਤ ਕੋ ਵਹਾਂ ਪੇ ਪਹਿਰਾ ਦੇ ਔਰ ਦੇਖੇਂਗੇ ਕੌਨ ਸੀ ਚੀਜ਼ੇ ਵਹਾਂ ਮੈਂ ਪਹਿਰਾ ਜੀ ਹਾਂ ਉੱਥੇ ਦੇਵਾਂ ਜੀ ਜੀ ਅਗਰ ਆਪਕੋ ਖੌਫ ਆਤਾ ਹੈ ਮੈਂ ਸਾਥ ਚਲਤਾ ਹੂੰ ਨਾ ਤੇਰੇ ਨਾਲ ਤਾਂ ਮੈਂ ਜਾਣਾ ਹੀ ਨਹੀਂ ਔਰ ਜਾਂਦਿਆਂ ਜਾਂਦਿਆਂ ਮਣਕਾ ਤੋੜ ਜਾਂਦੇ ਅਗਲੇ ਜੀ ਨਹੀਂ ਐਸਾ ਕੁਛ ਨਹੀਂ ਹੁੰਦਾ ਕਿਉਂ ਨਹੀਂ ਹੁੰਦਾ ਉਹ ਗੱਲ ਪਤਾ ਕੀ ਹੈ ਮਾਸਟਰ ਤੇ ਨਹੀਂ ਇਸ ਗੱਲ ਦਾ ਪਤਾ ਇਹ ਚੀਜ਼ਾਂ ਕੁਝ ਮੈਂ ਹਰੂਣ ਆਏ ਅੱਜ ਤੋਂ ਕੋਈ ਤਕਰੀਬਨ 20 ਸਾਲ ਪਹਿਲੇ ਦੀ ਗੱਲ ਹੈ ਜੀ ਜ਼ਬਾਨੀ ਸੀ ਅੱਛਾ ਰਾਤ ਨੂੰ ਚਾਨਣੀ ਰਾਤ ਹੈ ਮੈਂ ਆਇਆ ਕਿਤੋਂ ਬਾਹਰੋਂ ਦੋਸਤਾਂ ਦੇ ਯਾਰਾਂ ਦੇ ਨਾਲ ਮੈਂ ਪਿੰਡ ਦੇ ਵਿੱਚ ਇੰਟਰ ਹੋਇਆ ਮੈਂ ਦੇਖਿਆ ਵੀ ਸਾਹਮਣੇ ਜਿੰਨ ਅੱਛਾ ਆਪਕੋ ਕਿਵੇਂ ਪਤਾ ਚਲਾ ਕਿ ਇਹ ਜਿੰਨ ਹੈ ਇਹਦਾ ਹੀ ਸਾਇਆ ਸੀ ਮੈਂ ਤੈਨੂੰ ਕੀ ਦੱਸਾਂ ਹਰੂਣ ਕੋਈ ਜਿੰਨ ਅੱਛਾ ਆ ਜਿੰਨ आप इसको इन्वेस्टिगेट करें बच्चों का स्कूल खुलवाएं उनकी तालीम का हक हो रहा है कोई इल्म दुश्मन है या चड़ेला चड़ूला इल्म दुश्मन और हरून गल है जी कोई है नजर ऐसा बंदा ਜਿਹੜਾ ਇਹਦੀ ਇਨਵੈਸਟੀਗੇਸ਼ਨ ਕਰੇ ਕੋਈ ਬਾਬਾ ਟੈਪ ਆਦਮੀ ਨਹੀਂ ਮੈਂ ਬਾਬੇ ਬਾਬੇ ਨਹੀਂ ਮੈਂ ਤਾਂ ਕਹੂੰਗਾ ਪੁਲਿਸ ਕੋ ਬੁਲਾਓ ਨਾ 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 ਚੌਧਰੀ ਦੇ ਪਿੰਡ ਦੇ ਪੁਲਿਸ ਕਦੀ ਨਹੀਂ ਆਈ ਅੱਛਾ ਨਾ ਚੌਰੀ ਨੇ ਆਪ ਦੋ ਵਾਰੀ ਚੋਰੀ ਕੀਤੀ ਪੁਲਿਸ ਆਈ ਨਹੀਂ ਚੌਰੀ ਸਾਹਿਬ ਮੈਂ ਇੱਕ ਬਾਬੇ ਨੂੰ ਜਾਣਨਾ ਲਓ ਇੱਕ ਨੂੰ ਸਿਰਫ ਹੁਣ ਤੂੰ ਜਿੱਦਾਂ ਦੀਆਂ ਡਿਮਾਂਡਾਂ ਕਰਦਾ ਤੂੰ ਬਾਬੇ ਦਾ ਵੀ ਕਰੋੜ ਰੁਪਈਆ ਮੰਗਣਾ ਨਹੀਂ ਸਕੂਲ ਦਾ ਮਸਲਾ ਹੈ ਹਾਂ ਤੇ ਪੈਸੇ ਥੋੜੇ ਲੱਗ ਸਣਾ ਬਲਾ ਬਾਬੇ ਨੂੰ ਜਾ ਸਮਝ ਲਿਆ ਜੀ दम दरूद रहने दे वैसे ही चक्कर लवा दो दौड़ जाना एडा शीशनाक बाबा चड़ेला तो की मेरा दिल घबराउण लग अच्छा अगर आ चला गया ना स्कूल चौरी तो जिन्ना ने भी बाबा बूबा लभन चले जाना अच्छा बाबा बात सुनो बैठो बैठो नीचे बैठ जाओ जा। बाबा जी मैनू ये दसो कि नजर ने आज साबुन भी ला लेंगे ये लगता तानू मेरी ताकत का पता नहीं सानू तेरी ताकत का नहीं पता तेनू अपनी स्मेल का नहीं पता हट जा बच्चा हट जा मेनू चला बाबा बाबा तू हट जा मैं बहुत मुश्किल बैठा इत्थे ओए बाबा जी नू गुस्सा ना दवाओ गुस्सा ना दवाओ असि गुस्सा दवाना शायद गुस्से जी नाल वे मैं तमस कर देंगा पासार के सो कर देंगा बाबा मेरे स्कूल दे इना समझया की है मेनू देखो तुम फकीर हो भिकारी नहीं हो फकीर और भिकारी में क्या फर्क है फकीर सिर्फ एक दर का होता है और भिकारी दर दर का होता है बाबा रशीद गोल करते हुए सामने गेट पर आप तो हॉकी भी झाड़ू की तरह बेर रहे बैठ जाए आप प्लीज बाबा पीछे काट के अच्छा वो बाबा जी को पार करवा रहा है अच्छा वो जिन कैसे निकलेंगे अब स्कूल से असि इथे बैक कर देंगे जिन जिन्होंने साडा पैगाम गया जिन दौड़ जाएंगे अरुण साहब आ गल ता बाबा सही कर रहा क्या जदों दा इथे आया साडा अपना दिल करदा भई इथों निकल जाइए ला जाण दा मेरा दिल करदा हवेली इहदे नाम कर दे मैं आप उथे जिन्ना कोल जाके मर जावा इक बहुत पुरानी हवेली 40 साल तो बंद अच्छा उथे कोई नहीं सी वरदा
ਸਾਡੇ ਬਾਬੇ ਨੂੰ ਉੱਥੇ ਬੁਲਾਇਆ। ਓਏ ਹੋਏ, ਬਾਬਾ ਜੀ ਅੰਦਰ ਗਏ ਨੇ? ਬਾਬੇ ਨੇ ਫਿਰ ਜਾਲੇ ਜੁਲੇ ਲਾਏ, ਫਰਸ਼ ਧੋਤਾ ਹੈ, ਫਰੈਸ਼ ਕਰਤੀ ਸਾਰੇ। ਅੱਛਾ, ਤੇ ਜਿੰਨ ਜੁਨ ਕੋਈ ਨਹੀਂ ਸੀ, ਬਾਬੇ ਨੂੰ ਸਫਾਈ ਲਈ ਬੁਲਾਇਆ ਸੀ। ਐਂਡ ਦੇ ਬਾਬੇ ਦਾ ਝਗੜਾ ਹੋ ਗਿਆ। ਕਿਆ ਉਹ ਕਹਿਣ 500 ਦੇਣੇ, ਬਾਬਾ ਕਹੇ 700 ਲੈਣਾ ਮੈਂ। ਉਹਨਾਂ ਨੇ ਨਹੀਂ 500 ਦਿੱਤਾ, ਬਾਬੇ ਨੇ ਬਾਹਰੋਂ ਗੰਦ ਚੁੱਕ ਕੇ ਫਿਰ ਹਵੇਲੀ ਸੁੱਟ ਦਿੱਤਾ। ਤੁਸੀਂ ਮੈਨੂੰ ਐਵੇਂ ਸਮਝਦੇ ਹੋ? ਮੈਂ ਦੱਸ ਸਕਣਾ ਕੁੜੀਆਂ ਕੀ ਬਣਨਾ ਚਾਹੁੰਦੀਆਂ ਨੇ। ਅੱਛਾ ਜੀ, ਆਹ ਕੁੜੀ ਡਾਕਟਰ ਬਣਨਾ ਚਾਹੁੰਦੀ ਆ, ਆਹ ਕੁੜੀ ਜਹਾਜ਼ ਚਲਾਉਣਾ ਚਾਹੁੰਦੀ ਆ। ਵਾਹ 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 ਬਾਬਾ ਜੀ, ਇਹ ਤੁਹਾਨੂੰ ਕਿਸ ਤਰ੍ਹਾਂ ਪਤਾ ਹੈ? ਆ ਜਦੋਂ ਤੁਸੀਂ ਗੱਲਾਂ ਨਹੀਂ ਤੋਂ ਕਰ ਰਹੇ, ਅਸੀਂ ਬਾਹਰ ਖਲੋ ਕੇ ਸੁਣ ਰਹੇ ਸਾਂ। ਔਰ ਇਹੋ ਜਿਹਾ ਬਾਬਾ ਜਿਹੜਾ ਨਾ ਮਿੱਟੀ ਦੇ ਤੇਲ ਨਾਲ ਰਸ ਖਾ ਲੈਂਦਾ ਹੁੰਦਾ। ਕਾਲੀ ਕਲਕੱਤੇ ਵਾਲੀ ਖਾਏ ਪਾਨ ਬਚਾਏ ਕਾਲੀ, ਅਰ ਦਿਨ ਤਨਕ ਦਿਨ ਮੈਂ ਤਮਾਕੂ ਤੋਂ ਪੀਕਾ ਦਾਲ ਲਗਨ। ਹਰ ਜਾ ਚਲਾ ਜਾ ਤੋ। ਯਾਰ ਇਹ ਕਾਲੀ ਕਲਕੱਤੇ ਵਾਲੀ ਕੌਣ ਹੈ? ਇਹਦੀ ਫੁੱਫੀ ਆ, ਉਹਦਾ ਹੀ ਬੁਰਖਾ ਪਾਈ ਫਿਰਦਾ। ਗੱਲ ਇਹ ਆ ਬਾਬਾ ਜੀ, ਵੀ ਆ ਬੱਚੀਆਂ ਦੇਖੀਏ, ਇਹ ਪੜ੍ਹਦੀਆਂ ਇੱਥੇ ਪਿੰਡ ਦੇ ਸਕੂਲ ਦੇ ਵਿੱਚ। ਅੱਛਾ, ਆ ਮਾਸਟਰ ਵੀ ਕਹਿੰਦੇ ਆ ਭਈ ਪਿੰਡ ਦੇ ਵਿੱਚ ਸਕੂਲ 'ਚ ਕੋਈ ਸਾਇਆ। ਚੋਰੀ ਸਾਹਿਬ, ਤੁਹਾਡਾ ਵਹਿਮ ਆ, ਕੋਈ ਅਸੇਬ ਨਹੀਂ, ਕੋਈ ਉੱਥੇ ਜਾਦੂ ਨਹੀਂ ਹੈਗਾ, ਐਵੇਂ ਫਜ਼ੂਲ ਪੈਸੇ ਦੇਣੇ ਤੁਸੀਂ ਇਹਨੂੰ? ਤੂੰ ਚੁੱਪ ਕਰ ਯਾਰ, ਚੋਰੀ ਗੱਲ ਨਹੀਂ ਕਰ ਰਿਹਾ। ਉੱਥੇ ਪਿੰਡ ਦਾ ਜਿਹੜਾ ਸਕੂਲ ਆ ਨਾ ਜੀ, ਹਾਂਜੀ, ਉੱਥੇ ਦੇਖਣਾ ਵੀ ਵਾਕਈ ਕੋਈ ਜਿੰਨ ਭੂਤ ਹੈ, ਅਗਰ ਹੈ ਤਾਂ ਕੋਈ ਮਿਹਰਬਾਨੀ ਕਰੋ ਕੱਢੋ। ਬਾਬਾ ਜੀ, ਉੱਥੇ ਹਰਕਤਾਂ ਹੁੰਦੀਆਂ ਵਾ, ਅਚਾਨਕ ਪੱਖੇ ਚੱਲ ਪੈਂਦੇ, ਸਾਈਕਲ ਆਪੇ ਤੁਰ ਪੈਂਦਾ, ਆਵਾਜ਼ਾਂ ਆਉਂਦੀਆਂ। ਹਾਂਜੀ, ਮੈਂ ਤੈਨੂੰ ਗਾਲਾਂ ਨੀ ਕੱਢੀਆਂ, ਜੇ ਹੋਈਆਂ ਤੂੰ ਮੈਨੂੰ ਕੱਢਣਾ ਹੀ ਹੈ। ਪਰਸੋਂ ਮੈਂ ਕਦੋਂ ਤੁਹਾਡੀ ਜੁੱਤੀ ਚੁੱਕ ਕੇ ਲੈ ਕੇ ਆਇਆ? ਗੱਲ ਕਰਨ ਵਾਲੀ, ਤੁਹਾਡੇ ਘਰ ਆਇਆ ਨੀ ਕਦੇ? ਉੱਥੇ ਇਹਦੇ ਚੋਰੀ ਤੇ ਬੈਠਾ ਮੈਂ, ਚੋਰੀ ਕੋਈ ਛਿੱਤਰ ਪਾਉਣਾ ਮੈਨੂੰ ਹੈ ਗੱਲ ਕਰਨ ਵਾਲੀ? ਕੀ ਤੇ ਕਰ ਲਾ ਮੈਨੂੰ ਕਹਿਣੇ? ਚੋਰੀ ਸਾਹਿਬ, ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਹੈ ਮੰਨਾ ਨਾ, ਮੈਂ ਤਾਂ ਚੋਰੀ ਬੋਲ ਰਿਹਾ ਤੇ ਗਾਲਾਂ ਗਾਲੀ ਕੱਢਣੀ ਬਹੁਤ ਹੈ, ਬਹੁਤ ਆ। ਉਹ ਬਾਬੇ ਨੇ ਤੇਰੇ ਨਾਲ ਗੱਲ ਕੀਤੀ, ਮੈਂ ਤਾਂ ਕੀਤੀ ਕੋਈ ਨਹੀਂ। ਨਹੀਂ ਜਿਹੜੀ ਗੱਲ, ਜਿੰਨ ਉੱਥੇ ਸਕੂਲ ਡੰਗ ਮਾਰਿਆ, ਡੰਗ ਲੰਮੀ ਗੱਲ ਕਰੇਗਾ ਤੇ ਡੰਗ ਤੇ ਮਾਰੇਗੀ। ਕਾਨਾ ਖਰਾਬ ਦੀਆਂ ਪੁੱਤਰੇ, ਚੋਰੀ ਸਾਹਿਬ ਨੇ ਹੈ। ਅੱਛਾ, ਇਹ ਤੁਹਾਡੇ ਸਕੂਲ 'ਚ ਡੰਗਰ ਕਿੰਨੇ ਬੰਨੇ ਆ? ਕਾਲੀ ਕਲਕੱਤੇ ਵਾਲੀ ਫੁੱਫੀ ਨੂੰ ਪੁੱਛ ਆਪਣੀ ਨੂੰ, ਇਹ ਕਿੰਨੇ ਬੰਨੇ ਨੇ ਤੂੰ ਹੀ ਦੱਸ ਦੇ, ਮੈਨੂੰ ਵਿੱਚ ਕਰਾਉਣਾ ਹੋਣਾ ਹੈ। ਅੱਛਾ, ਮਸਕੂਤ ਗੁੱਜਰ ਕਿਹੜਾ ਵੇਖ ਰਿਹਾ ਜੀ? ਬਾਬਾ ਪੂਰਾ ਪੜਿਆ ਜੀ, ਬਹੁਤ ਪਹੁੰਚਿਆ ਬਾਬਾ ਜੀ। ਉਹ ਕਿਉਂ ਸੱਪ 'ਚ ਸਿਮ ਪਵਾਈ ਫਿਰਦਾ? ਇਹ ਸੱਪ 'ਚ ਵਾਈਫਾਈ ਵੀ ਆਉਂਦਾ ਜੀ ਕੀ? ਉਹ ਮਕਸੂਦ ਗੁੱਜਰ ਕੌਣ ਆ? ਚੌਧਰੀ ਸਾਹਿਬ, ਮਕਸੂਦ ਗੁੱਜਰ ਤੋਂ ਇਸਕੋ ਮਿਲਨੇ ਆਇਆ ਥਾ, ਰੱਖੇ ਕੋ। ਜਬ ਆਪ ਯਹਾਂ ਨਹੀਂ ਥੇ ਤੋ ਵੋ ਇਸਕੋ ਮਿਲ ਕੇ ਗਿਆ, ਕੁਛ ਪੈਸੇ ਵੀ ਦੇ ਕੇ ਗਿਆ ਸੀ। ਉਹ ਸਾਡਾ ਲੈਣ ਦੇਣ ਚੱਲਦਾ ਚੌਧਰੀ ਸਾਹਿਬ, ਮੇਰੇ ਕੋ ਪੈਸੇ ਲੈ ਗਿਆ ਹਿਦਾਰ। ਕੌਣ? ਉਹ ਮਕਸੂਦ। ਮਕਸੂਦ ਗੁੱਜਰ ਨੂੰ ਲਿਆ ਜੀ, ਮੈਂ ਹੁਣੇ ਲਿਆ। ਸ਼ਾਹ ਜ਼ੋਰ ਚੱਲਾ ਇਹਨੂੰ ਤਾਂ ਖਿੱਚ ਕੇ ਲੈ ਆਉਣਾ। ਅੱਛਾ, ਅਬ ਇਹ ਮੁਝੇ ਸੱਚ ਸੱਚ ਬਤਾਓ, ਤੁਮੇ ਕੈਸੇ ਪਤਾ ਹੈ ਮਕਸੂਦ ਗੁੱਜਰ? ਮਕਸੂਦ ਗੁੱਜਰ ਦਾ ਮੈਨੂੰ ਪਤਾ ਹੈ। ਮਕਸੂਦ ਆ ਜਾ, ਆ ਗਿਆ ਜੀ ਮਕਸੂਦ, ਆ ਗਿਆ। ਅਸਲਾਮ ਵਾਲੇਕੁਮ ਚੋਰ ਸਾਹਿਬ। ਵਾਲੇਕੁਮ ਸਲਾਮ। ਜਨਾਬ ਨੇ ਹੁਕਮ ਕੀਤਾ, ਬੁਲਾਇਆ, ਖੈਰ ਆ ਜਨਾਬ? ਮਕਸੂਦ ਤੇਰਾ ਨਾਂ? ਹਾਂਜੀ, ਮੇਰਾ ਹੀ ਨਾਂ ਜੀ। ਮਕਸੂਦ ਗੁੱਜਰ ਲੱਗਦਾ ਸਿੱਧਾ ਜਨਾਜ਼ੇ ਤੋਂ ਇੱਧਰ ਹੀ ਆਇਆ। ਕਿਉਂ? ਆ ਪੜ੍ਹਨਾ ਨਹੀਂ ਬੰਨਿਆ? ਇਹੋ ਜਿਹਾ ਬੰਦਾ 6ਵੀਂ ਸਾਹਿਬ 'ਚ ਖਲੋ ਕੇ ਵਾਅਦਾ ਲਾ ਰਿਹਾ ਹੁੰਦਾ, ਪਰ ਠਹਿਰ ਜਾਓ ਯਾਰ, ਟੂਟੀਆਂ ਦੇ ਬੰਦੇ ਹੈਗੇ ਜੇ। ਮਕਸੂਦ ਕਾਕਾ, ਸਕੂਲ 'ਚ ਡੰਗਰ ਤੂੰ ਬੰਨੇ ਆ? ਜਨਾਬ ਮੈਂ ਬੰਨੇ ਆ। ਕਿਉਂ? ਇਹਨੇ ਮੈਨੂੰ ਕਿਹਾ ਮੈਂ ਇੱਥੇ ਪੜ੍ਹਾਈ ਹੋਣ ਨਹੀਂ ਦੇਣੀ, ਇਹਨੇ ਮੇਰੇ ਕੋਲ ਪੈਸੇ ਲਏ ਤੇ ਕਹਿੰਦੇ ਡੰਗਰ ਬੰਨ ਲਾ, ਮੈਂ ਬੰਨ ਲਏ। ਕਿਉਂ ਏ? ਇਸੇ ਗੱਲ ਤੋਂ 2 ਘੰਟੇ ਦੀ ਪੰਚਾਇਤ ਹੋ ਗਈ ਆ, ਹਰ ਗੱਲ ਨਾਲ ਕਹੀ ਜਾਂਦਾ ਨਹੀਂ ਨਹੀਂ ਉੱਥੇ ਸੇਬ ਆ, ਉੱਥੇ ਸੇਬ ਆ। ਅੱਛਾ, ਇਹ ਸੇਬ ਤੁਮ ਤੇ? ਹਾਂਜੀ। ਉਹ ਮੇਰੀ ਕੁਰਸੀ ਤੂੰ ਥੱਲੋਂ ਕੱਢੀ ਸੀ? ਉਹ ਪਕਾ ਵੀ ਤੂੰ ਚਲਾਇਆ ਉੱਥੇ? ਤੁਹਾਨੂੰ ਡਰਾਉਣ ਲਈ ਮੈਂ ਹੀ ਕਰਦਾ ਸੀ ਹਰਕਤਾਂ। ਇਹ ਮੈਨੂੰ ਡਰਾਉਣ ਲਈ ਤਾਂ ਤੂੰ ਹੀ ਕਾਫੀ, ਪਰ ਤੈਨੂੰ ਵੇਖ ਕੇ ਮੈਂ ਕਮੀਜ਼ ਲਾਈ ਸੀ, ਤੈਨੂੰ ਵੇਖ ਕੇ ਤੇ ਬੰਦੇ ਨੂੰ ਜੁੱਤੀ ਲਾ ਲੈਣੀ ਚਾਹੀਦੀ। ਚਲੋ, ਜੋ ਹੋਣਾ ਸੀ ਹੋ ਗਿਆ, ਫੜ ਕੱਖ। ਚੋਰੀ ਸਾਹਿਬ ਆ ਜਾਓ, ਚੋਰੀ ਸਾਹਿਬ ਆਓ ਜੀ, ਆ ਜੀ, ਗਲਤੀ ਤਾਂ ਮੇਰੀ, ਉਹ ਸੱਚਾ ਦੂਜਾ ਵੀ ਲਾ ਲਾ ਪਾਵੇ। ਕਿਉਂ? ਨਹੀਂ ਨਹੀਂ ਚੌਰੀ ਸਾਹਿਬ, ਨਾ ਨਾ ਨਾ, ਮੈਂ ਇਹੋ ਜਿਹੇ ਨਾ ਅਹਿਲ ਬੰਦੇ ਰੱਖੇ ਪਿੰਡ ਦੇ ਵਿੱਚ, ਤੂੰ ਵੀ ਲਾ ਦਿੱਤੀ। ਨਾ ਨਹੀਂ ਵਕਤ ਹੋਇਆ, ਛੋਟੀ ਸੀ ਬ੍ਰੇਕ ਆ, ਕਹੀਂ ਮਤ ਜਾਈਏਗਾ, ਮਿਲਤੇ ਹੈ ਬ੍ਰੇਕ ਕੇ ਬਾਅਦ।